ਹਾਂਜੀ, ਸਤਿ ਸ਼੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, YouTube ਵਾਲਿਆਂ ਨੂੰ। ਅੱਜ ਆਪਾਂ ਡਿਸਟ੍ਰਿਕਟ ਸੰਗਰੂਰ ਪਿੰਡ ਅਨਮੋਲ ਦੇ ਵਿੱਚ ਪਹੁੰਚੇ ਹੋਏ ਹਾਂ। ਪਹਿਲਾਂ ਵੀ ਕਾਫੀ ਏਸੀ ਫਿੱਟ ਕੀਤੇ ਅਨਮੋਲ ਦੇ ਵਿੱਚ, ਅਤੇ ਅੱਜ ਆਪਾਂ ਮਿਸਤੂਸ਼ੀ ਦੇ ਹੈਵੀ ਡਿਊਟੀ 8 ਏਸੀ ਫਿੱਟ ਕਰ ਰਹੇ ਹਾਂ ਗੁਰੂ ਘਰ ਦੇ ਵਿੱਚ। ਤੁਹਾਨੂੰ ਫਿਟਿੰਗ ਕਿੱਦਾਂ ਦੀ ਲੱਗਦੀ ਹੈ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਅਤੇ ਜਿਹੜੇ ਭਰਾ ਆਪਾਂ ਨੂੰ ਪਿਆਰ ਦਿੰਦੇ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਆਪਾਂ ਨੰਬਰ ਮੈਂਸ਼ਨ ਕਰਾਂਗੇ, ਕਿਸੇ ਨੇ ਵੀ ਏਸੀ ਇੰਸਟਾਲ ਕਰਾਉਣਾ ਹੋਵੇ, ਰਿਪੇਅਰ ਕਰਾਉਣਾ ਹੋਵੇ, ਆਪਾਂ ਨੰਬਰ ਸੈਂਡ ਕਰਦੇ ਹਾਂ।